गौड़ी झगड़ा एक नबेड़ो राम, जो तुम अपने जन सो काम रहाओ। ए मन बड़ा के जासो मन मानया, राम बड़ा कै रामे जानया। ब्रह्मा बड़ा के जास उपाया, वेद बड़ा कि जहां ते आया। कह कबीर हो पया उदास, तीर्थ बड़ा के हर का दास। ये भी विद्वान दी गल है इत्थे। झगड़ा एक नबेड़ो राम, राम एक झगड़ा झगड़ा कि विद्वाना च जो फंक्शन की विधि जानते हैं, कहते कि झगड़ा है संसार च, मेरे भी मन चाहे शंका है दूर करो। जो तुम अपने जन सो काम, जे तुम इत्थे तेन मेरे से कोई काम अगला काम कराने ना, कौन है कुत्ते कहना भौंक इन कुत्ते ने भौंकड़ा नहीं गा। जे अपने जन तो काम है तां भी झगड़ा जिहड़ा मेरे अंदर शंका दूर कर दे। रहाओ ये मन बड़ा के जासो मन माने, मन बड़ा है कि जी जिने मन नू मनाया वो बड़ा। भाई जी ने मन नू मना लिया वड्डा होई है, इस करके कबीर कहना मैं हुण कबीर नहीं तू कबीर है। जिने मन नू मनाया वो कबीर है, अंतरात्मा कबीर है। सतगुर है जरा वह कबीर है, सतगुर नू ना मिले नाम ना मन मने, मन जब मन गया ना भी मैं छोटा मनिया की है, छोटा होना ही मनिया है, और नहीं मनिया कुछ। मन ये मन लिया मैं छोटा, छोटा हो गया तो झगड़ा मुक गया। इसे चौधर के झगड़े च बड़े के झगड़े च ना दुनिया की बड़ियाई दे विच ही इत्थे फिरदा सी। राम बड़ा कह रामे जानिया, कहदा जिने मन नू मना लिया वह वड्डा है, यह मन वड्डा है। भाई जी ने मना लिया वह वड्डा, राम बड़ा वड्डा ही ज्ञान वड्डा है जिन्हें मना लिया। मैनू भुलेखा सी तू इहनू भुलेखा है नहीं, तू इहने भुलेखा मेरा कढ दित्ता बड़ा, तो फिर वह होया ना वड्डा ज्ञान तो उहदे कोल होया ना, वड्डी बुद्धि तो उहदी होई ना जिन्हें मैनू मना लिया मेरा भुलेखा दूर किया। राम बड़ा कै रामे जानिया, राम बड़ा है या जो राम ने जानिया वह वड्डा। रामे राम ने जानिया, राम नू जानिया नहीं है। जे राम नू जानिया होवे पहली पंक्ति ना उल्टा अर्थ हो जाणगे उहदे ते। राम नू जानण वाला वड्डा होजू, हां फिर राम नू जानण वाला वड्डा होजू, पर अर्थ यही कीते होए ने। राम हे जानिया जो राम ने जानिया वह वड्डा है कि राम वड्डा है। राम ने की जाने, राम राम ने जाने नाम, नाम वड्डा राम नहीं वड्डा, तां कहंदे ने नाम वड्डा राम नू। हुक्म वड्डा राम नहीं वड्डा हैगा, वह राम तां आप हुक्म ही बंदा है, राम तां आप हुक्म ही है। जो राम ही जाने है। राम ने जाने है जो वड्डा है, राम ने जो जाने वही मैनू पता लगे, मैनू राम तो ही पता लगे ना। सतगुर तो नाम पाया जाए, सतगुर नू नाम मिले मैनू देता उन्हें, नाम वड्डा है, नाम वड्डा है, नाम वड्डा है जो राम ने जाने। मैं नहीं जाने राम, नाम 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 राम ने जाने, मैं तो राम के नाल मिल गया, मैं राम की छण गया, राम ने नाम जान लिया मेरे जो ध्यान हटा के। मेरे ध्यान से राम का ना पहला, वो बुद्ध दो थां हुए हुए थे, कुछ बुद्ध मैं लई फिरदा सी, उहनू दिंदा ही नहीं सी। जब मैं बुद्ध छड़ती भी तू वरते नू, उहनें अपनी बुद्ध ना फिर राम नू जाने, नाम नू जाने। राम ने हुक्म बुझे, हुक्म राम ने बुझे, परम पद तां राम ने जरूर पा ली, हुक्म बुझ परम पद पाई, परम पद पा के राम की होया, राम राजा राम बन गया, राज मिल गया ना। फिर बनवास तो बनवास थी रामचंद्र अयोध्या का राज मिले, फिर मिले ना, बस आही गल है। ब्रह्म ज्ञान वह भी सारा ही है, उलझे हुए ने, राम बनवास च नहीं फिरदा, ये बनवास च है हुण बेचारा राम। जे जान लिया अपना श्री राज मिल गया, ब्रह्मा राम ने नाम जाने, नाम वड्डा राम नहीं वड्डा, हुक्म वड्डा राम नहीं वड्डा। ब्रह्मा बड़ा के जास सुनी हुई है, राम से राम का नाम बड़ा, उन्होंने ये नहीं पता भी अर्थ की है।
ਨਾਮ ਵੱਡਾ ਹੈ। ਹੁਕਮ ਵੱਡਾ ਹੈ, ਰਾਮ ਨਹੀਂ ਵੱਡਾ। ਉਹ ਤਾਂ ਸਾਰੇ ਰਾਮ ਹੈ, ਰਾਮ ਨੇ ਜਿਹਨਾਂ ਦਾ ਹੁਕਮ ਹੈ। ਹਾਂਜੀ, ਬ੍ਰਹਮਾ ਵੱਡਾ ਕਿ ਜਾਸ ਉਪਾਇਆ, ਬ੍ਰਹਮਾ ਵੱਡਾ, ਬ੍ਰਹਮਾ ਨੂੰ ਵੱਡਾ ਮੰਨਦੇ ਨੇ ਕਈ। ਉੱਥੇ ਉੱਥੇ ਆਪਸ ਵਿੱਚ ਹੀ ਮਤਭੇਦ ਨੇ ਰਿਸ਼ੀ ਮੁਨੀਆਂ ਦੇ। ਉਹ ਕਹਿੰਦੇ ਰਾਮ ਵੱਡਾ, ਕੋਈ ਕਹਿੰਦਾ ਫਲਾਨਾ ਰਿਸ਼ੀ ਵੱਡਾ, ਕੋਈ ਕਹਿੰਦਾ ਕੋਈ ਵੱਡਾ, ਕੋਈ ਕਹਿੰਦਾ ਸ਼ਿਵਜੀ ਵੱਡਾ, ਕੋਈ ਕਹਿੰਦਾ ਵਿਸ਼ਨੂੰ ਵੱਡਾ। ਆਹ ਝਗੜਾ ਹੈ ਇਹਨਾਂ ਦਾ, ਉਹ ਝਗੜਾ ਨਿਬੇੜਿਆ ਅਸਲ 'ਚ, ਹਿੰਦੂ ਮਤ ਦਾ ਝਗੜਾ ਨਿਬੇੜਿਆ। ਹਾਂਜੀ, ਬ੍ਰਹਮਾ ਵੱਡਾ ਕਿ ਜਾਸ ਹੋ ਪਾਇਆ, ਬ੍ਰਹਮਾ ਵੱਡਾ ਕਿ ਜਿਹਨੇ ਪੈਦਾ ਕੀਤਾ। ਆਹੀ ਕਿਹਾ ਸੀ ਉਹਨੂੰ ਕਾਸ਼ੀ ਵਾਲੇ ਨੂੰ, ਜਿਹੜਾ ਬ੍ਰਹਮਲੀਨ ਕਹਿੰਦਾ ਸੀ ਬ੍ਰਹਮਾ ਵੱਡਾ ਕੇ ਜਾਸ ਹੋ ਪਾਇਆ, ਜਿਹਨੇ ਪੈਦਾ ਕੀਤਾ ਬ੍ਰਹਮਾ ਉਹ ਵੱਡਾ ਕਿ ਬ੍ਰਹਮ ਵੱਡਾ, ਉਹਨੂੰ ਪਤਾ ਹੀ ਨਹੀਂ ਸੀ ਗੱਲ ਕੀ ਕਹਿ ਗਿਆ। ਉਹ ਵਿਚਾਰਾ ਆਲ ਮਾਲ ਜਿਹਾ ਹੋ ਗਿਆ ਸੁਣ ਕੇ। ਮੈਂ ਕਿਹਾ ਬ੍ਰਹਮ ਦੇ ਬਾਅਦ ਪੂਰਨ ਬ੍ਰਹਮ ਹੁੰਦਾ, ਬ੍ਰਹਮ ਹੈ ਨਾ, ਬ੍ਰਹਮ ਨੂੰ ਬ੍ਰਹਮਾ ਇੱਕੋ ਹੀ ਮੰਨਦੇ ਨੇ, ਦੋ ਨਹੀਂ ਮੰਨਦੇ ਅਸਲ 'ਚ। ਉਹਨਾਂ ਨੂੰ ਪਤਾ ਨਹੀਂ ਹੈ ਬ੍ਰਹਮ ਔਰ ਬ੍ਰਹਮ 'ਚ ਫਰਕ ਹੈ। ਆਪਾਂ ਨੂੰ ਤਾਂ ਪਤਾ ਬ੍ਰਹਮ ਔਰ ਬ੍ਰਹਮ 'ਚ ਕੀ ਫਰਕ ਹੈ, ਉਹਨਾਂ ਨੂੰ ਨਹੀਂ ਪਤਾ ਹੈਗਾ। ਜਿਹਨੇ ਲੀਨ ਹੋਣਾ ਬ੍ਰਹਮ ਬ੍ਰਹਮ ਹੈ, ਜਿਹ 'ਚ ਲੀਨ ਹੋਣਾ ਬ੍ਰਹਮ ਹੈ, ਦੋਹਾਂ ਨੇ ਇੱਕ ਹੋਣਾ, ਫਿਰ ਹੋ ਜਾਣਾ ਪੂਰਨ ਬ੍ਰਹਮ ਨੇ। ਬ੍ਰਹਮਾ ਵੱਡਾ ਕਿ ਜਿਹਨੇ ਪੈਦਾ ਕੀਤਾ, ਬ੍ਰਹਮਾ ਨਹੀਂ ਵੱਡਾ, ਬ੍ਰਹਮ ਵੱਡਾ ਇਹਦੇ ਨੂੰ। ਬ੍ਰਹਮ 'ਚੋਂ ਬ੍ਰਹਮਾ ਪੈਦਾ ਹੋਇਆ, ਹੰਸ ਵਿੱਚੋਂ ਬਗਲਾ ਪੈਦਾ ਹੋਇਆ, ਔਰ ਬ੍ਰਹਮਾ ਦਾ ਬਗਲਾ ਹੀ ਹੈ। ਜਿੰਨਾ ਚਿਰ ਬ੍ਰਹਮ ਗਿਆਨ ਨਹੀਂ ਪੜ ਲੈਂਦਾ ਬਗਲਾ ਹੀ ਹੈ, ਜਿੰਨਾ ਚਿਰ ਜਾਣਕਾਰੀ ਨਹੀਂ ਹੋ ਜਾਂਦੀ, ਆਤਮ ਗਿਆਨੀ ਨਹੀਂ ਹੋ ਜਾਂਦਾ, ਉਹਨਾਂ ਚਿਰ ਬਗਲਾ ਹੀ ਹੈ। ਉਹਨਾਂ ਚਿਰ ਕੀ ਆ ਡੱਡਾ ਪਾੜਦਾ, ਉਹਨਾਂ ਚਿਰ ਮਾਇਆ ਦੀ ਮਾਇਆ ਦੇ ਪਦਾਰਥ। ਹਾਂਜੀ, ਵੇਦ ਵੱਡਾ ਕਿ ਜਹਾਂ ਤੇ ਆਇਆ, ਵੇਦ ਵੱਡਾ ਵੀ ਜਿੱਥੋਂ ਵੇਦ ਆਇਆ ਵੱਡਾ, ਆਹ ਵੇਦ ਇਹ ਗਿਆਨ ਹੈ ਸਾਡੇ ਕੋਲ, ਗੁਰਬਾਣੀ ਦਾ ਗਿਆਨ ਹੈ ਜਿਹੜਾ ਵੇਦ ਹੈ, ਇਹ ਵੱਡਾ ਹੈ ਵੀ ਜਿੱਥੋਂ ਆਇਆ ਉਹ ਵੱਡਾ, ਵੀ ਜਿੱਥੋਂ ਆਇਆ ਉਹ ਵੱਡਾ। ਇਹ ਤਾਂ ਆਉਂਦਾ ਹੀ ਰਹਿੰਦਾ, ਕਦੇ ਕਿਸੇ ਭਾਸ਼ਾ 'ਚ, ਕਦੇ ਕਿਸੇ ਭਾਸ਼ਾ 'ਚ। ਅੱਜ ਅਸੀਂ ਕੀ ਬੰਦੀ ਬੈਠੇ ਕਿ ਗ੍ਰੰਥ ਹੈ ਵੱਡਾ, ਇਹੀ ਚੱਕ ਲਓ ਜੀ, ਦਰਸ਼ਨ ਕਰ ਲਓ ਜੀ, ਆਹ ਕੀ ਹੈ ਲਿਖਿਆ ਹੈ, ਤਾਂ ਕਿ ਕੋਈ ਇਸੇ ਨੂੰ ਨਾ ਮੰਨ ਲਵੇ, ਹੁਕਮ ਇਸੇ ਨੂੰ ਨਾ ਮੰਨ ਲਵੇ ਵੀ ਇਹ ਤਾਂ ਗਾਹਾਂ ਕੁਛ ਵੀ ਨਹੀਂ। ਇਹ ਸ਼ਬਦ ਤਾਂ ਲਿਖਿਆ ਸੀ, ਪੋਥੀ ਪਰਮੇਸ਼ਰ ਕਾ ਥਾਨ ਜ਼ਰੂਰ ਲਿਖੀ ਹੈ, ਪਰਮੇਸ਼ਰ ਨਹੀਂ ਹੈ ਪੋਥੀ, ਉਹਦੇ ਨਿਮਿੱਤ ਕੋਈ ਚੀਜ਼ ਹੈ ਬਿਠਾਲੀ ਹੋਈ, ਉਹਦੀ ਜਗ੍ਹਾ ਤੇ ਬਿਠਾਲੀ ਹੋਈ। ਇੱਕ ਅੰਬੈਸੀ ਹੈ ਸਾਡਾ, ਉਹ ਰਾਸ਼ਟਰਪਤੀ ਦਾ ਉਹ ਹੈ, ਰਾਸ਼ਟਰਪਤੀ ਥੋੜ੍ਹੀ ਹੈ ਉਹ ਭਾਈ, ਨੁਮਾਇੰਦਗੀ ਰਾਸ਼ਟਰਪਤੀ ਦੀ ਉਹ ਕਰ ਰਿਹਾ ਦੂਏ ਮੁਲਕ 'ਚ ਬੈਠ ਕੇ, ਪਰ ਰਾਸ਼ਟਰਪਤੀ ਨਹੀਂ ਹੈ ਉਹ, ਮੈਸੇਜ ਹੈ ਇਹਦਾ, ਉਹਦਾ ਕੀਮਤ ਇਹਦੀ ਆਪਣੀ ਜਗ੍ਹਾ ਸੰਸਾਰ ਦੇ ਵਿੱਚ ਬਹੁਤ ਵੱਡੀ ਹੈ, ਸੰਸਾਰ ਦੀ ਕਿਸੇ ਵਸਤੂ ਦੀ ਇੰਨੀ ਕੀਮਤ ਨਹੀਂ, ਪਰ ਜੇ ਜਿੱਥੋਂ ਆਇਆ ਉਹਦੇ ਨਾਲ ਗੱਲ ਕਰੀਏ ਉਹ ਵੱਡਾ ਹੀ ਹੈ, ਚੇਤਨ ਹੈ ਉਹ। ਇਹ ਅਮੁੱਲ ਗੁਣ ਨੇ ਇਹਦੇ ਵਿੱਚ, ਅਮੁੱਲ ਵਪਾਰ ਹੈ, ਇਹ ਵੀ ਗੱਲ ਠੀਕ ਹੈ, ਇਹਦੀ ਜਿੰਨੀ ਵਡਿਆਈ ਹੈ ਆਪਣੀ ਜਗ੍ਹਾ ਹੈ, ਪਰ ਉਹਦੀ ਵਡਿਆਈ ਆਪਣੀ ਜਗ੍ਹਾ ਹੈ। ਜਿੱਥੋਂ ਆਇਆ ਉਹ ਵੱਡਾ, ਇਹਦੇ ਨੂੰ ਵੀ ਹੈ, ਕੱਲ ਨੂੰ ਕਿਸੇ ਹੋਰ ਭਾਸ਼ਾ ਦੇ ਦੂ, ਪਹਿਲਾਂ ਕਿਸੇ ਹੋਰ ਭਾਸ਼ਾ ਸੀ, ਉਦੋਂ ਪਹਿਲਾਂ ਸੰਸਕ੍ਰਿਤ ਦੇ ਵੀ ਸੀਗੇ। ਕਹੇ ਕਬੀਰ ਹਾਂ ਪਿਆ ਉਦਾਸ, ਕਹੇ ਕਬੀਰ ਹਾਂ ਪਿਆ ਉਦਾਸ, ਕਬੀਰ ਕਹਿੰਦਾ ਮੈਂ ਉਦਾਸ ਹਾਂ ਇਸ ਗੱਲੋਂ ਕਿ ਤੀਰਥ ਵੱਡਾ ਹਰ ਕਾ ਦਾਸ, ਤੀਰਥ ਵੱਡਾ ਕੀ ਹਰ ਕਾ ਦਾਸ, ਤੀਰਥਾਂ ਦੇ ਲੋਕ ਜਾਂਦੇ ਨੇ, ਕਾਹਦੇ ਵਾਸਤੇ ਜਾਂਦੇ ਨੇ, ਤੀਰਥ ਵੱਡਾ ਨਹੀਂ ਹੈ ਜਿਹੜਾ ਅਸੀਂ ਤੀਰਥ ਬਣਾਇਆ, ਉਹ ਤੀਰਥ ਹੁੰਦਾ ਹੀ ਨਹੀਂ ਅਸਲ 'ਚ, ਕਹਿਣ ਦਾ ਮਤਲਬ ਇਹ ਹੈ, ਜਿਹਨੂੰ ਅਸੀਂ ਤੀਰਥ ਮੰਨਦੇ ਹਾਂ, ਤੀਰਥ ਨਹਾਉਣ ਜਾਈਏ, ਤੀਰਥ ਨਾਮ ਹੈ, ਨਾਮ ਹਰ ਕੇ ਦਾਸ ਦੇ ਅੰਦਰ ਹੁੰਦਾ ਤਾਂ ਬੜਾ ਉਹ, ਅਸਲੀ ਤੀਰਥ ਹਰ ਕਾ ਦਾਸ ਹੈ, ਜਿਹਦੇ ਜਿਹਦੇ ਹਿਰਦੇ 'ਚ ਇੱਕ ਦਰਿਆ ਵਗਦਾ, ਆਕਾਸ ਮਿਆਨੇ ਲਹੰਗ ਦਰਿਆ ਗੁਸਲ ਕਰਦਮ ਬੂਦ, ਉਹਦਾ ਤੀਰਥ ਦੇ ਵਿੱਚ ਇਸ਼ਨਾਨ ਕਰ ਰਿਹਾ ਆਪਣੇ ਰੋਜ਼, ਪਰ ਉਹਦੇ ਤੀਰਥ ਦੇ ਵਿੱਚ ਉਹੀ ਇਸ਼ਨਾਨ ਕਰ ਸਕਦਾ, ਦੁਆ ਨਹੀਂ ਕਰ ਸਕਦਾ। ਹਰ ਕਾ ਦਾਸ ਜੋ
ਹਰ ਕੇ ਦਾਸ ਦੇ ਜੋ ਬਚਨ ਨੇ ਨਾ, ਗੁਰ ਕੇ ਜੋ ਬਚਨ ਨੇ, ਆ ਗੁਰਬਾਣੀ ਹੈ, ਇਹ ਮਨ ਨੂੰ ਤੀਰਥ ਨਾਲੋਂ ਜ਼ਿਆਦਾ ਅਸਰ ਕਰਦੀ ਹੈ। ਤੀਰਥ ਤੇ ਮਨ ਨਹੀਂ ਨਿਰਮਲ ਹੋ ਸਕਦਾ, ਮਨ ਨੂੰ ਨਿਰਮਲ ਕਰ ਦਿੰਦੀ ਹੈ। ਸਰੀਰ ਤੇ ਤਾਂ ਨਹੀਂ ਇਹਦਾ ਕੋਈ ਅਸਰ ਹੈਗਾ, ਉਹ ਤੀਰਥਾਂ ਤੁਹਾਡਾ ਸਰੀਰ ਧੋਣਗੇ, ਵੱਧ ਤੇ ਵੱਧ ਤੁਸੀਂ ਬਾਹਰਲਾ ਸਰੀਰ ਧੋਵੋਗੇ। ਇਹਦੇ ਨਾਲ ਮਨ ਧੋ, ਮਨ ਧੋਵੋ, ਸ਼ਬਦ ਲਾਗੋ, ਗੁਰ ਉਪਦੇਸ਼ ਨਾਲ ਜੁੜੋ ਜੇ ਮਨ ਧੋਣਾ। ਅਰੇ ਇਹ ਵੱਡਾ ਹੋਇਆ, ਹਰ ਕੇ ਦਾਸਾਂ ਨੇ ਇਹ, ਹਰ ਕੇ ਦਾਸਾਂ ਦੀ ਦੱਸੀ ਹੋਈ ਗੱਲ ਹੈ, ਇਹ ਵੱਡਾ ਹੋਇਆ। ਇਹ ਕੀ ਹੈ? ਇਹ ਹਰ ਕੇ ਦਾਸ ਹੀ ਦਾ ਹਿਰਦਾ ਹੀ ਹੈ। ਇਹ ਸਾਰੇ ਭਗਤ ਬੈਠੇ ਨੇ ਇਹ ਇਹਦੇ ਵਿੱਚ ਗੁਰਬਾਣੀ 'ਚ, ਪਰ ਜਿਹੜਾ ਭਗਤਾਂ ਨੇ ਵੱਡਾ ਕਿਹਾ, ਭਗਤਾਂ ਦੇ ਬਰਾਬਰ ਤਾਂ ਗੁਰਬਾਣੀ ਹੈਗੀ ਹੈ। ਭਗਤੀ ਹੋਈ ਹੈ ਨਾ ਇਹਦੇ ਵਿੱਚ, ਉਹਨਾਂ ਨੇ ਭਗਤੀ ਉਹਦੇ ਨਾਲ ਕਰਵਾਈ ਹੈ, ਚਾਹੇ ਜਿਹੜੀ ਗੱਲ ਉਹਨਾਂ ਨੇ ਦੱਸਣੀ ਸੀ ਉਹੀ ਦੱਸ ਰਹੀ ਹੈ। ਇਹ ਤਾਂ ਠੀਕ ਹੈ, ਗੱਲ ਤਾਂ ਉਹੀ ਹੈ, ਪਰ ਜਹਾਂ ਤੇ ਆਇਆ, ਪਰ ਜਹਾਂ ਤੇ ਆਇਆ, ਜਿਹਨੇ ਬੁਲਾਇਆ, ਜਿਹੜਾ ਬੁਲਾਇਆ ਬੋਲਿਆ ਜਿਹੜਾ ਉਹ ਛੋਟਾ ਹੈ, ਜਿਹਨੇ ਬੁਲਾਇਆ ਉਹ ਬੜਾ। ਵੇਦ ਅਸਲ ਦੇ ਵਿੱਚ, ਵੇਦ ਆਦਮੀ ਦਾ ਨਾ ਹੋਵੇ, ਚੇਤਨ ਦਾ ਨਾ ਹੋਵੇ ਪਹਿਲਾਂ, ਇਹ ਤਾਂ ਵੇਦ ਕਹਾਂ ਪੈ ਗਿਆ ਨਾ, ਅਸੀਂ ਨਾਂ ਰੱਖ ਲਿਆ। ਵੇਦ ਆਦਮੀ ਨੂੰ ਕਹਿੰਦੇ ਨੇ, ਤਾਂ ਕਾ ਮੂੜ ਉਚਾਰਤ ਭੇਦਾ ਜਾਗੋ, ਭੇਦ ਨਾ ਜਾਣ ਤਾਂ ਵੇਦਾ ਸਮਝ। ਇਹਨੂੰ ਵੀ ਵੇਦ ਕਹਿਣ ਲੱਗ ਗਏ, ਜਿਵੇਂ ਗਿਆਨ ਨੂੰ ਵੀ ਗੁਰੂ ਕਹਿਤਾ, ਪਰਮੇਸ਼ੁਰ ਵੀ ਗੁਰੂ ਹੈ। ਸੰਸਾਰ ਦੇ ਵਿੱਚ ਉਹਦੇ ਮੁਕਾਬਲੇ ਦੀ ਕੀ ਚੀਜ਼ ਹੈ? ਸੰਸਾਰ ਦੇ ਵਿੱਚ ਉਹਦੇ ਮੁਕਾਬਲੇ ਦੀ ਕੀ ਚੀਜ਼? ਉਹ ਗਿਆਨ, ਬਸ ਜਿਹੜਾ ਸਾਨੂੰ ਮਿਲਣਾ ਉਹ ਗਿਆਨ ਹੀ ਮਿਲਣਾ। ਸਰੀਰ ਜਿੰਨਾ ਚਿਰ ਸਾਡਾ ਉਨਾ ਚਿਰ ਗਿਆਨ ਹੀ ਮਿਲਣਾ। ਉਹੀ ਗੁਰੂ ਹੈ, ਉਹੀ ਚਰਨ ਕਰੂਗਾ, ਉਹੀ ਆ ਛਡਾਊਗਾ ਸਭ ਕੁਛ ਮਾਇਆ। ਮਾਇਆ ਨੂੰ ਛਡਾਉਣ ਵਾਲਾ ਗਿਆਨ ਹੈ ਇਹ, ਮਾਇਆ ਦਾ ਚਾਨਣਾ ਕਰ ਦਿੰਦਾ ਸਾਨੂੰ, ਜੜ ਔਰ ਚੇਤਨ ਦਾ ਚਾਨਣਾ ਕਰਦਾ, ਅਡਵਾਡ ਦਿਖਾਉਂਦਾ। ਇਹ ਗਿਆਨ ਵੀ ਗੁਰੂ ਹੀ, ਇਹਨੂੰ ਤਾਂ ਗੁਰੂ ਕਹਿੰਦੇ ਨੇ। ਸੰਸਾਰ ਸਭ ਤੋਂ ਵੱਡਾ ਗਿਆਨ ਹੈ, ਏਡਾ ਕੋਈ ਗਿਆਨ ਨਹੀਂ। ਜਿੰਨੇ ਗਿਆਨ ਨੇ ਉਹਨਾਂ ਦੇ ਵਿੱਚ ਉਹ ਗੁਰੂ ਹੈ, ਸਾਰਿਆਂ ਨੂੰ ਰੋਸ਼ਨੀ ਦੇ ਰਿਹਾ, ਸਾਰੀਆਂ ਵੱਤਾਂ ਨੂੰ ਰੋਸ਼ਨੀ ਵੱਤ ਦੇ ਰਹੀ ਹੈ। ਆਤਮ ਉਪਦੇਸ਼ ਜਿਹੜਾ ਹੁੰਦਾ ਹੈ, ਉਹਦਾ ਗਿਆਨ ਜਿਹੜਾ ਗੁਰੂ ਹੁੰਦਾ, ਗਿਆਨ ਗੁਰੂ ਆਤਮ ਉਪਦੇਸ਼ੋ। ਪਰ ਜਦ ਗਾਹਾਂ ਜਾਂਦੇ ਹਾਂ ਇਦੋਂ, ਫਿਰ ਉਹ ਨਾਮ ਹੈ ਜਿਹੜਾ ਤੁਰਕੀ ਬਾਣੀ, ਉਹ ਇਹਦੇ ਨਾਲ ਬੜੀ ਹੈ, ਕਿਉਂ ਉਹਨੇ ਜੋ ਕਰਨਾ ਕੰਮ ਉਹ ਇਹ ਨਹੀਂ ਕਰ ਸਕਦਾ। ਇਹ ਕੀ ਕਰ ਸਕਦਾ? ਇਹ ਮਾਇਆ ਛਡਾ ਸਕਦਾ, ਮਾਰ ਸਕਦਾ। ਮਾਇਆ ਛੱਡਣ ਦਾ ਮਤਲਬ ਮਾਰਨਾ ਹੀ ਹੈ, ਤਿਰਕੁਟੀ ਛਡਾ ਸਕਦਾ, ਮਾਰੇ ਸਕਦਾ, ਜਿਉਂਦਾ ਉਹਨੇ ਕਰਨਾ। ਜਿਹੜਾ ਜਿਉਂਦਾ ਕਰਨਾ ਨਾ, ਉਹ ਨਾਮ ਨੇ ਕਰਨਾ, ਇਹਨੇ ਜਿਉਂਦਾ ਨਹੀਂ ਕਰਨਾ, ਇਹ ਨਾਮ ਮਾਰਨ ਵਾਲੇ ਅਣਿਆਲੇ ਤੀਰ ਨੇ। ਤਾਂ ਤੀਰ ਤਾਂ ਮਾਰਦਾ ਹੁੰਦਾ, ਵੀ ਤੀਰ ਤਾਂ ਮਾਰਨਾ ਹੀ ਕੰਮ ਕਰਦੇ, ਤਾਂ ਅਣਿਆਲੇ ਤੀਰ ਨੇ, ਕਾਇਲ ਕਰੂਗਾ ਤਾਂ ਮਾਰੂਗਾ ਹੀ ਮਾਰੂਗਾ। ਗੁਰਬਾਣੀ ਇਹ ਮਨ ਮਾਰਿਆ, ਅਣਿਆਲੇ ਅਣੀਆਂ ਰਾਮ ਰਾਜ, ਜਾਂ ਮਰ ਗਿਆ ਫਿਰ ਕੀ ਹੈ, ਨਾਨਕ ਨਾਮ ਮਿਲੇ ਤਾਂ ਜੀਵਾਂ, ਫਿਰ ਉਹ ਨਾਮ ਮਿਲੂ ਤਾਂ ਜੀਊਗਾ। ਉਹ ਨਾਮ ਵੱਡਾ ਹੈ, ਇਹ ਨਾਮ ਉਦੋਂ ਛੋਟਾ ਹੈ। ਸੰਸਾਰ ਚ ਸਾਰਿਆਂ ਨੂੰ ਵੱਡਾ, ਸੰਸਾਰ ਤਾਂ ਸਾਰਿਆਂ ਨੂੰ ਵੱਡਾ ਹੈ ਇਹ ਸੰਸਾਰ ਚ, ਪਰ ਉਹ ਦਰਗਾਹ ਵਾਲੇ ਨਾਮ ਨੂੰ ਛੋਟਾ ਹੈ ਬਾਈ, ਸੱਚਖੰਡ ਵਾਲੇ ਨਾਮ ਨੂੰ ਛੋਟਾ ਹੈ। ਉਹਦਾ ਉਹਦਾ ਰੂਪ ਇਹ ਹੈ, ਰੂਪ ਕਿਹਾ ਜਾ, ਉਹ ਜੇ ਵਿਰਛਾ ਤਾਂ ਇਹ ਪਰਛਾਵ ਸਾਇਆ ਉਹਦਾ, ਜਿਵੇਂ ਵਿਰਛਾ ਇੱਕ, ਜੇ ਉਹ ਵਿਰਛਾ ਹੈ, ਧਰਮ ਰੂਪੀ ਰਾਮ ਹੈ ਨਾ, ਫਲ ਰੂਪੀ ਬੈਰਾਂ, ਇਹ ਫਲ ਹੈ ਉਹਦੇ 'ਚ, ਉਹ ਧਰਮ ਨੂੰ ਲੱਗਿਆ ਹੋਇਆ ਗਿਆਨ ਫਲ ਹੈ, ਉਸੇ ਵਿਰਛ ਦਾ ਫਲ ਹੈ ਇਹ, ਉਸੇ ਵਿਰਛ ਨੂੰ ਫਲ ਲੱਗਿਆ ਹੋਇਆ। ਤਰ ਰੂਪੀ ਬੈਰਾਗ, ਫਲ ਰੂਪੀ ਸਾਇਆ ਰੂਪੀ ਸਾਧ ਹੈ। ਸਾਧ ਕੌਣ ਨੇ ਜਿਹੜਾ ਬੋਲਿਆ, ਜਿਹਨੇ ਤਜਿਆ ਬਾਦ ਵਿਵਾਦ, ਇਹ ਵੀ ਕਬੀਰ ਹੀ ਕਹਿੰਦਾ। ਇਹ ਫਲ ਹੈ ਗਿਆਨ ਫਲ, ਵਿਰਛ ਨਹੀਂ ਹੈ, ਪਰ ਵਿਰਛ ਨੂੰ ਬਹੁਤ ਫਲ ਲੱਗਦੇ ਨੇ।